ਜਾਂ ਫਰੀਸੀਆਂ ਨੇ ਉਹਨੂੰ ਪੁੱਛਿਆ ਵੀ ਪਰਮੇਸ਼ਰ ਦਾ ਰਾਜ ਕਦੋਂ ਆਊਗਾ। ਉਸਨੇ ਉਹਨਾਂ ਨੂੰ ਉੱਤਰ ਦਿੱਤਾ, ਪਰਮੇਸ਼ਰ ਦਾ ਰਾਜ ਪ੍ਰਤੱਖ ਹੋ ਕੇ ਨਹੀਂ ਆਉਂਦਾ। ਮਸੀਹ ਯਿਸੂ ਨੇ ਕਿਹਾ, ਕਿਉਂ ਜੋ ਮੈਂ ਤੁਹਾਨੂੰ ਆਖਦਾ ਹਾਂ ਭਈ ਮੈਂ ਇਹਨੂੰ ਨਾ ਖਾਵਾਂਗਾ ਜਦ ਤੱਕ ਇਹ ਪਰਮੇਸ਼ਰ ਦੇ ਰਾਜ ਵਿੱਚ ਸੰਪੂਰਨ ਨਾ ਹੋਵੇ। ਸ਼ਲੋਮ। ਮਸੀਹ ਯਿਸੂ ਵਿੱਚ ਆਪ ਸਭ ਦੀ ਸਲਾਮਤੀ ਹੋਵੇ। ਮਸੀਹ ਯਿਸੂ ਦੀ ਸ਼ਾਂਤੀ ਤੁਹਾਡੇ ਮਨਾਂ ਵਿੱਚ ਠਹਿਰੇ। ਪਤੀਲੀ ਰੋਟੀ ਦਾ ਦਿਨ ਆਇਆ ਜਿਸ ਵਿੱਚ ਪਸਾਹ ਦੇ ਲਈ ਬਲੀਦਾਨ ਕਰਨਾ ਸੀ, ਅਤੇ ਉਸ ਨੇ ਪਤਰਸ ਅਤੇ ਯੂਹੰਨਾ ਨੂੰ ਇਹ ਕਹਿ ਕੇ ਘੱਲਿਆ ਵੀ ਜਾ ਕੇ ਸਾਡੇ ਲਈ ਪਸਾਹ ਤਿਆਰ ਕਰੋ ਤਾਂ ਅਸੀਂ ਖਾਈਏ। ਜਾਂ ਘੜੀ ਆ ਪਹੁੰਚੀ ਤਾਂ ਉਹ ਖਾਣ ਬੈਠਾ ਅਤੇ ਰਸੂਲ ਉਸ ਦੇ ਨਾਲ ਬੈਠੇ। ਉਸ ਨੇ ਉਹਨਾਂ ਨੂੰ ਕਿਹਾ ਕਿ ਮੈਂ ਵੱਡੀ ਇੱਛਾ ਨਾਲ ਚਾਹਿਆ ਜੋ ਆਪਣੇ ਕਸ਼ਟ ਭੋਗਣ ਤੋਂ ਪਹਿਲਾਂ ਇਹ ਪਸਾਹ ਤੁਹਾਡੇ ਨਾਲ ਖਾਵਾਂ, ਕਿਉਂ ਜੋ ਮੈਂ ਤੁਹਾਨੂੰ ਆਖਦਾ ਹਾਂ ਭਈ ਮੈਂ ਇਹਨੂੰ ਨਾ ਖਾਵਾਂਗਾ ਜਦ ਤੱਕ ਇਹ ਪਰਮੇਸ਼ਰ ਦੇ ਰਾਜ ਵਿੱਚ ਸੰਪੂਰਨ ਨਾ ਹੋਵੇ। ਉਸ ਨੇ ਪਿਆਲਾ ਲਿਆ ਔਰ ਸ਼ੁਕਰ ਕਰਕੇ ਆਖਿਆ, ਇਹਨੂੰ ਲੈ ਕੇ ਆਪੋ ਵਿੱਚ ਵੰਡ ਲਿਓ, ਕਿਉਂ ਜੋ ਮੈਂ ਤੁਹਾਨੂੰ ਆਖਦਾ ਹਾਂ ਕਿ ਇਹ ਦੋਗੇ ਮੈਂ ਦਾਖ ਰਸ ਕਦੇ ਨਾ ਪੀਵਾਂਗਾ ਜਦ ਤੱਕ ਪਰਮੇਸ਼ਰ ਦਾ ਰਾਜ ਨਾ ਆਵੇ। ਤਾਂ ਉਸ ਨੇ ਰੋਟੀ ਲਈ ਅਤੇ ਸ਼ੁਕਰ ਕਰਕੇ ਤੋੜੀ ਅਤੇ ਇਹ ਕਹਿ ਕੇ ਉਹਨਾਂ ਨੂੰ ਦਿੱਤੀ ਕਿ ਇਹ ਮੇਰਾ ਸਰੀਰ ਹੈ ਜੋ ਤੁਹਾਡੇ ਬਦਲੇ ਦਿੱਤਾ ਜਾਂਦਾ ਹੈ। ਮੇਰੀ ਯਾਦਗਿਰੀ ਲਈ ਇਹ ਕਰਿਆ ਕਰੋ। ਅਤੇ ਖਾਣ ਦੇ ਪਿੱਛੋਂ ਇਸੇ ਤਰ੍ਹਾਂ ਉਸ ਨੇ ਪਿਆਲਾ ਦੇ ਕੇ ਕਿਹਾ ਕਿ ਇਹ ਪਿਆਲਾ ਮੇਰੇ ਲਹੂ ਵਿੱਚ ਜੋ ਤੁਹਾਡੇ ਲਈ ਵਹਾਇਆ ਜਾਂਦਾ ਹੈ ਨਵਾਂ ਨੇਮ ਹੈ। ਨਵਾਂ ਨੇਮ ਜੋ ਬਾਈਬਲ ਦੇ ਵਿੱਚ ਮੱਤੀ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ। ਇਸ ਦੇ ਪਿੱਛੋਂ ਯਿਸੂ ਨੇ ਇਹ ਜਾਣ ਕੇ ਭਈ ਹੁਣ ਸਭੋ ਕੁਝ ਪੂਰਾ ਹੋ ਚੁੱਕਿਆ ਹੈ, ਲਿਖਤ ਦੇ ਸੰਪੂਰਨ ਹੋ ਲਈ ਆਖਿਆ, ਮੈਂ ਧਿਆਇਆ ਹਾਂ। ਤਾਂ ਲਿਖਤ ਜਿਹੜੀ ਭਵਿਸ਼ਥਾ 5 ਕਿਤਾਬਾਂ ਜਿਹੜੀਆਂ ਨੇ, ਜਿਹੜੀ ਯਿਸੂ ਦੀ ਗਵਾਹੀ ਲਿਖੀਆਂ ਗਈਆਂ ਨਬੀਆਂ ਦੀਆਂ ਕਿਤਾਬਾਂ, ਯਾਨੀ ਜੋ ਵੀ ਉਤਪਤ ਤੋਂ ਲੈ ਕੇ ਯਿਸੂ ਮਸੀਹ ਦੇ ਹੱਕ ਵਿੱਚ ਮਲਾਕੀ ਤੱਕ ਲਿਖਿਆ ਗਿਆ ਉਹ ਸੰਪੂਰਨ ਹੋਇਆ। ਲਿਖਤ ਜਦ ਸੰਪੂਰਨ ਹੋਈ ਤਾਂ ਸਲੀਬ ਤੇ ਮਸੀਹ ਯਿਸੂ ਨੇ ਆਖਿਆ, ਲਿਖਤ ਦੇ ਸੰਪੂਰਨ ਹੋਣ ਲਈ ਆਖਿਆ, ਮੈਂ ਧਿਆਇਆ ਹਾਂ। ਉੱਥੇ ਇੱਕ ਭਾਂਡਾ ਸਿਰਕੇ ਦਾ ਭਰਿਆ ਹੋਇਆ ਧਰਿਆ ਸੀ, ਸੋ ਉਹਨਾਂ ਨੇ ਇੱਕ ਸਪੰਜ ਸਿਰਕੇ ਨਾਲ ਭਰਿਆ ਹੋਇਆ ਜੂਫੇ ਦੀ ਛਿਟੀ ਤੇ ਬੰਨ ਕੇ ਉਹਦੇ ਮੂੰਹ ਤਾਈਂ ਪਹੁੰਚਾਇਆ। ਸੋ ਜਾਂ ਯਿਸੂ ਨੇ ਸਿਰਕਾ ਲਿਆ ਤਾਂ ਆਖਿਆ ਪੂਰਾ ਹੋਇਆ, ਜੋ ਪੁਰਾਣੇ ਅਹਿਦਨਾਮੇ ਵਿੱਚ ਯਿਸੂ ਮਸੀਹ ਦੇ ਹੱਕ ਵਿੱਚ ਲਿਖਿਆ ਹੋਇਆ ਸੀ। ਤਦ ਉਹਨੇ ਸਿਰ ਨਿਵਾ ਕੇ ਜਾਨ ਦੇ ਦਿੱਤੀ। ਸੋ ਇੱਥੇ ਪੁਰਾਣਾ ਅਹਿਦਨਾਮਾ ਜਿੰਨੀ ਵਿਵਸਥਾ ਦੀ ਕਿਤਾਬ ਵਿੱਚ ਯਿਸੂ ਮਸੀਹ ਦੀ ਗਵਾਹੀ ਵਿੱਚ ਗੱਲਾਂ ਲਿਖੀਆਂ ਜਾਂ ਨਬੀਆਂ ਦੇ ਰਾਹੀਂ ਕਹੀਆਂ ਗਈਆਂ ਜਾਂ ਜ਼ਬੂਰ ਵਿੱਚ ਲਿਖੀਆਂ ਗਈਆਂ, ਉਹ ਇੱਥੇ ਸਾਰੀਆਂ ਪੂਰੀਆਂ ਆਈਆਂ। ਔਰ ਵਿਵਸਥਾ ਜਿਹੜੀ ਆ ਪੁਰਾਣਾ ਅਹਿਦਨਾਮਾ ਜਿਹੜੀ ਮੂਸਾ ਦੀ ਸ਼ਰ੍ਹਾ ਹੈ ਉਹ ਸਲੀਬ ਤੇ ਪੂਰੀ ਹੋ ਗਈ। ਪ੍ਰਭੂ ਦਾ ਜੀ ਉੱਠਣਾ। ਪਰ ਹਫ਼ਤੇ ਦੇ ਪਹਿਲੇ ਦਿਨ ਅੰਮ੍ਰਿਤ ਵੇਲੇ ਉਹ ਉਹਨਾਂ ਸੁਗੰਧਾਂ ਨੂੰ ਜਿਹੜੀਆਂ ਤਿਆਰ ਕੀਤੀਆਂ ਸਨ ਲੈ ਕੇ ਕਬਰ ਉੱਤੇ ਆਈਆਂ, ਅਤੇ ਉਹਨਾਂ ਨੇ ਪੱਥਰ ਨੂੰ ਕਬਰੋਂ ਲਾਂਬੇ ਰਿੜਿਆ ਪਾਇਆ ਹੋਇਆ ਡਿੱਠਾ ਅਤੇ ਅੰਦਰ ਜਾ ਕੇ ਪ੍ਰਭੂ ਯਿਸੂ ਦੀ ਲੋਥ ਨਾ ਪਾਈ। ਅਤੇ ਇਉਂ ਹੋਇਆ ਕਿ ਜਾਂ ਉਹ ਇਸ ਦੇ ਕਾਰਨ ਦੁਬਦਾ ਵਿੱਚ ਪਈਆਂ ਤਾਂ ਵੇਖੋ 2 ਪੁਰਸ਼ ਚਮਕੀਲੀ ਪੋਸ਼ਾਕ ਪਹਿਨੀ ਉਹਨਾਂ ਦੇ ਕੋਲ ਆ ਖਲੋਤੇ, ਜਾਂ ਉਹ ਡਰਦੀਆਂ ਅਤੇ ਆਪਣੇ ਸਿਰ ਜ਼ਮੀਨ ਦੇ ਵੱਲ ਝੁਕਾਉਂਦੀਆਂ ਸਨ। ਤਾਂ ਉਹਨਾਂ ਇਹਨਾਂ ਨੂੰ ਆਖਿਆ, ਤੁਸੀਂ ਜਿਉਂਦੇ ਨੂੰ ਮੋਇਆਂ ਵਿੱਚ ਕਿਉਂ ਭਾਲਦੀਆਂ ਹੋ? ਉਹ ਇੱਥੇ ਹੈ ਨਹੀਂ ਪਰ ਜੀ ਉੱਠਿਆ ਹੈ। ਚੇਤੇ ਕਰੋ ਕਿ ਗਲੀਲ ਵਿੱਚ ਹੁੰਦਿਆਂ ਉਸਨੇ ਤੁਹਾਨੂੰ ਕੀ ਕਰ ਕਿਹਾ ਸੀ, ਭਈ ਮਨੁੱਖ ਦੇ ਪੁੱਤਰ ਨੂੰ ਪਾਪੀ ਮਨੁੱਖਾਂ ਦੇ ਹੱਥੀਂ ਫੜਵਾਇਆ ਜਾਣਾ ਅਤੇ ਸਲੀਬ ਉੱਤੇ ਚੜਾਇਆ ਜਾਣਾ ਅਤੇ 30 ਦਿਨ ਜੀ ਉੱਠਣਾ ਜ਼ਰੂਰ ਹੈ। ਤਾਂ ਉਸ ਦੀਆਂ ਗੱਲਾਂ ਉਹਨਾਂ ਨੂੰ ਚੇਤੇ ਆਈਆਂ। ਤਾਂ ਵੇਖੋ ਉਸੇ ਦਿਨ ਉਹਨਾਂ ਵਿੱਚੋਂ 2 ਜਣੇ ਇਮਿਊਸ ਨਿਆਓ ਦੇ ਇੱਕ ਪਿੰਡ ਨੂੰ ਜਾਂਦੇ ਸਨ। ਯਰੂਸ਼ਲਮ ਸ਼ਹਿਰ ਦਾ ਮਤਲਬ ਹੈਗਾ ਸ਼ਾਂਤੀ ਦਾ ਸ਼ਹਿਰ। ਸ਼ਾਂਤੀ, ਸ਼ਲੇਮ ਮਤਲਬ ਸ਼ਾਂਤੀ। ਸੋ ਉਹਨਾਂ ਸਭਨਾਂ ਗੱਲਾਂ ਦੇ ਵਿਖੇ ਜੋ ਬੀਤੀਆਂ ਸਨ ਆਪੋ ਵਿੱਚ ਗੱਲਬਾਤ ਕਰਦੇ ਸਨ। ਅਤੇ ਇਉਂ ਹੋਇਆ ਕਿ ਜਾਂ ਉਹ ਗੱਲਬਾਤ ਔਰ ਚਰਚਾ ਕਰਦੇ ਸਨ ਤਾਂ ਯਿਸੂ ਆਪ ਨੇੜੇ ਆਣ ਕੇ ਉਹਨਾਂ ਦੇ ਨਾਲ ਤੁਰਿਆ ਗਿਆ। ਜੀ ਉੱਠਣ ਤੋਂ ਬਾਅਦ ਦੀ ਗੱਲ ਹੈ।
ਪਰ ਉਹਨਾਂ ਦੇ ਨੇਤਰ ਬੰਦ ਕੀਤੇ ਗਏ ਸਨ ਭਈ ਉਹਨੂੰ ਨਾ ਸਿਆਣਨ। ਉਸ ਨੇ ਉਹਨਾਂ ਨੂੰ ਆਖਿਆ ਕਿ ਤੁਸੀਂ ਤੁਰੇ ਜਾਂਦੇ ਇਹ ਕੀ ਗੱਲਾਂ ਆਪੋ ਵਿੱਚ ਕਰਦੇ ਹੋ। ਤਾਂ ਉਹ ਉਦਾਸ ਹੋ ਕੇ ਖਲੋ ਗਏ। ਤਦ ਕਲਿਪੁਸ ਨਾਉ ਦੇ ਇੱਕ ਨੇ ਉਹਨੂੰ ਉੱਤਰ ਦਿੱਤਾ, ਭਲਾ ਤੂੰ ਕੱਲਾ ਯਰੂਸ਼ਲਮ ਵਿੱਚ ਓਪਰਾ ਹੈ ਅਤੇ ਅੱਜ ਕੱਲ ਜਿਹੜੀਆਂ ਵਾਰਤਾਂ ਉਸ ਵਿੱਚ ਬੀਤੀਆਂ ਹਨ ਨਹੀਂ ਜਾਣਦਾ ਹੈ। ਉਸ ਨੇ ਉਹਨਾਂ ਨੂੰ ਕਿਹਾ, ਕਿਹੜੀਆਂ ਵਾਰਤਾਂ? ਤਾਂ ਉਹਨਾਂ ਉਸ ਨੂੰ ਆਖਿਆ, ਯਿਸੂ ਨਾਸਰੀ ਦੇ ਵਿਖੇ, ਜਿਹੜਾ ਨਬੀ ਔਰ ਨਾਲੇ ਪਰਮੇਸ਼ਰ ਉੱਤੇ ਸਾਰੇ ਲੋਕਾਂ ਦੇ ਅੱਗੇ ਕਰਨੀ ਅਤੇ ਬਚਨ ਵਿੱਚ ਸਮਰਥ ਸੀ, ਔਰ ਕਿਸ ਤਰ੍ਹਾਂ ਪ੍ਰਧਾਨ ਜਾਜਕਾਂ ਅਤੇ ਸਾਡੇ ਸਰਦਾਰਾਂ ਨੇ ਉਸ ਨੂੰ ਕਤਲ ਦੇ ਲਈ ਹਵਾਲੇ ਕੀਤਾ ਅਤੇ ਉਸ ਨੂੰ ਸਲੀਬ ਉੱਤੇ ਚੜਾਇਆ। ਪਰ ਸਾਨੂੰ ਇਹ ਆਸ ਸੀ ਭਈ ਇਹ ਉਹ ਹੈ ਜੋ ਇਜ਼ਰਾਈਲ ਦਾ ਨਿਸਤਾਰਾ ਕਰੇ। ਅਰੇ ਇਹਨਾਂ ਸਭਨਾ ਗੱਲਾਂ ਤੋਂ ਬਾਅਦ ਇਸ ਮਾਜਰੇ ਬੀਤੇ ਨੂੰ ਅੱਜ 30 ਦਿਨ ਹੋ ਗਿਆ ਹੈ। ਪਰ ਸਾਡੇ ਵਿੱਚੋਂ ਕਈਆਂ ਤੀਵੀਆਂ ਨੇ ਵੀ ਸਾਨੂੰ ਹੈਰਾਨ ਕਰ ਛੱਡਿਆ ਹੈ ਕਿ ਉਹ ਤੜਕੇ ਕਬਰ ਤੇ ਗਈਆਂ ਅਤੇ ਜਾਂ ਉਸ ਦੀ ਲੋਥ ਨਾ ਪਾਈ ਤਾਂ ਇਹ ਆਖਦੀਆਂ ਆਈਆਂ ਜੋ ਸਾਨੂੰ ਦੂਤਾਂ ਦਾ ਦਰਸ਼ਨ ਵੀ ਹੋਇਆ, ਜਿਨ੍ਹਾਂ ਆਖਿਆ ਭਈ ਉਹ ਜਿਉਂਦਾ ਹੈ ਅਤੇ ਸਾਡੇ ਨਾਲਦਿਆਂ ਵਿੱਚੋਂ ਕਿਉਂਕਿ ਕਬਰ ਉੱਤੇ ਗਏ ਔਰ ਜਿਹੋ ਜਿਹਾ ਤੀਵੀਆਂ ਨੇ ਕਿਹਾ ਸੀ ਤਿਹੋ ਜਿਹਾ ਪਾਇਆ, ਪਰ ਉਸ ਨੂੰ ਨਾ ਡਿਠਾ। ਤਾਂ ਉਸ ਨੇ ਉਹਨਾਂ ਨੂੰ ਕਿਹਾ, ਹੇ ਬੇਸਮਝੋ ਔਰ ਨਬੀਆਂ ਦੀਆਂ ਸਾਰਿਆਂ ਬਚਨਾਂ ਉੱਤੇ ਪ੍ਰਤੀਤ ਕਰਨ ਵਿੱਚ ਢਿੱਲਿਓ, ਕਿ ਮਸੀਹ ਨੂੰ ਜ਼ਰੂਰੀ ਨਾ ਸੀ ਜੋ ਇਹ ਕਸ਼ਟ ਭੋਗ ਕੇ ਆਪਣੇ ਤੇਜ ਵਿੱਚ ਪ੍ਰਵੇਸ਼ ਕਰੇ। ਅਤੇ ਮੂਸਾ ਔਰ ਸਭਨਾ ਨਬੀਆਂ ਤੋਂ ਸ਼ੁਰੂ ਕਰਕੇ ਉਸ ਨੇ ਉਹਨਾਂ ਨੂੰ ਉਹਨਾਂ ਗੱਲਾਂ ਦਾ ਅਰਥ ਦੱਸਿਆ ਜਿਹੜੀਆਂ ਸਭਨਾ ਪੁਸਤਕਾਂ ਵਿੱਚ ਉਹਦੇ ਹੱਕ ਵਿੱਚ ਲਿਖੀਆਂ ਹੋਈਆਂ ਸਨ। ਉਹ ਪਿੰਡ ਨੇੜੇ ਆਇਆ ਜਿੱਥੇ ਜਾਂਦੇ ਸਨ, ਔਰ ਉਸ ਨੇ ਅੱਗੇ ਵਧਣ ਨੂੰ ਕੀਤਾ ਤਾਂ ਉਹਨਾਂ ਉਸ ਨੂੰ ਅਟਕਾ ਕੇ ਆਖਿਆ ਕਿ ਸਾਡੇ ਨਾਲ ਰਹੋ, ਕਿਉਂ ਜੋ ਸਾਂਝ ਪੈ ਗਈ ਅਤੇ ਹੁਣ ਦਿਨ ਲੈ ਚੱਲਿਆ ਹੈ। ਔਰ ਉਹ ਉਹਨਾਂ ਦੇ ਸੰਗ ਟਿਕਣ ਨੂੰ ਅੰਦਰ ਆਇਆ। ਐ ਹੋਇਆ ਕਿ ਜਾਂ ਉਹ ਉਹਨਾਂ ਦੇ ਨਾਲ ਪ੍ਰਸ਼ਾਦ ਛਕਣ ਨੂੰ ਬੈਠਾ ਤਾਂ ਉਸ ਨੇ ਰੋਟੀ ਲੈ ਕੇ ਬਰਕਤ ਦਿੱਤੀ ਅਤੇ ਤੋੜ ਕੇ ਉਹਨਾਂ ਨੂੰ ਫੜਾਈ। ਤਦ ਉਹਨਾਂ ਦੇ ਨੇਤਰ ਖੁੱਲ ਗਏ ਅਤੇ ਉਹਨਾਂ ਉਸ ਨੂੰ ਸਿਆਣ ਲਿਆ, ਔਰ ਉਹ ਉਹਨਾਂ ਤੋਂ ਅਲੋਪ ਹੋ ਗਿਆ। ਇਸ ਦੇ ਪਿੱਛੋਂ ਯਿਸੂ ਨੇ ਫਿਰ ਆਪਣੇ ਤਾਈਂ ਤਿਬਰੀਆਸ ਦੀ ਝੀਲ ਉੱਤੇ ਚੇਲਿਆਂ ਨੂੰ ਵਿਖਾ ਲਿਆ ਅਤੇ ਉਹਨੇ ਇਉਂ ਵਿਖਾ ਲਿਆ, ਸ਼ਿਮੌਨ ਪਤਰਸ ਔਰ ਥੋਮਾ ਜਿਹੜਾ ਦਿਦੋਮੁਸ ਕਹਾਉਂਦਾ ਹੈ, ਔਰ ਨਥਾਨੀਏਲ ਜੋ ਗਲੀਲ ਦੇ ਕਾਨਾ ਦਾ ਸੀ, ਔਰ ਜਬਦੀ ਦੇ ਪੁੱਤਰ ਅਤੇ ਉਹਦੇ ਚੇਲਿਆਂ ਵਿੱਚੋਂ ਹੋਰ 2 ਇਕੱਠੇ ਸਨ। ਸ਼ਿਮੌਨ ਪਤਰਸ ਨੇ ਉਹਨਾਂ ਨੂੰ ਆਖਿਆ, ਮੈਂ ਮੱਛੀਆਂ ਫੜਨ ਨੂੰ ਜਾਂਦਾ ਹਾਂ। ਉਹਨਾਂ ਉਸ ਨੂੰ ਕਿਹਾ, ਅਸੀਂ ਵੀ ਤੇਰੇ ਨਾਲ ਚੱਲਦੇ ਹਾਂ। ਉਹ ਨਿਕਲ ਕੇ ਬੇੜੀ ਉੱਤੇ ਚੜੇ ਅਤੇ ਉਸ ਰਾਤ ਕੁਝ ਨਾ ਫੜਿਆ। ਜਾਂ ਦਿਨ ਚੜਨ ਲੱਗਾ ਤਾਂ ਯਿਸੂ ਕੰਢੇ ਉੱਤੇ ਆ ਖਲੋਤਾ, ਪਰ ਚੇਲਿਆਂ ਨੇ ਨਾ ਸਿਆਤਾ ਜੋ ਉਹ ਯਿਸੂ ਹੈ। ਤਾਂ ਯਿਸੂ ਨੇ ਉਹਨਾਂ ਨੂੰ ਆਖਿਆ, ਹੇ ਜਵਾਨੋ, ਤੁਸਾਂ ਖਾਣ ਨੂੰ ਕੁਝ ਫੜਿਆ? ਉਹਨਾਂ ਨੇ ਉੱਤਰ ਦਿੱਤਾ, ਨਹੀਂ। ਤਾਂ ਉਹਨੇ ਉਹਨਾਂ ਨੂੰ ਆਖਿਆ, ਬੇੜੀ ਦੇ ਸੱਜੇ ਪਾਸੇ ਜਾਲ ਪਾਓ ਤਾਂ ਤੁਹਾਨੂੰ ਲੱਭੇਗਾ। ਸੋ ਉਹਨਾਂ ਪਾਇਆ ਅਤੇ ਮੱਛੀਆਂ ਦੇ ਬਹੁਤ ਹੋਣ ਕਰਕੇ ਉਹਨੂੰ ਫੇਰ ਖਿੱਚ ਨਾ ਸਕੇ। ਤਾਂ ਚੇਲਿਆਂ ਨੇ ਨੇੜੇ ਆਣ ਕੇ ਉਹਨੂੰ ਕਿਹਾ, ਤੂੰ ਉਹਨਾਂ ਨਾਲ ਦ੍ਰਿਸ਼ਟਾਂਤਾਂ ਵਿੱਚ ਕਿਉਂ ਗੱਲਾਂ ਕਰਦਾ ਹੈ? ਉਸਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਸੁਰਗ ਦੇ ਰਾਜ ਦੇ ਭੇਤਾਂ ਦੀ ਸਮਝ ਤੁਹਾਨੂੰ ਦਿੱਤੀ ਗਈ, ਪਰ ਉਹਨਾਂ ਨੂੰ ਨਹੀਂ ਦਿੱਤੀ ਗਈ ਹੈ। ਕਿਸ਼ਤੀ ਦ੍ਰਿਸ਼ਟਾਂਤ ਹੈ ਸਲੀਬ ਦੀ, ਔਰ ਸੱਜੇ ਹੱਥ ਇਸ ਲਈ ਕਿਉਂ ਜੋ ਲਿਖਿਆ ਹੈ, ਸੱਜੇ ਹੱਥ ਜਾਲ ਪਾਉਣ ਦੀ ਤਮਸੀਲ ਹੈ। ਪਰ ਇਹ ਪਾਪਾਂ ਦੇ ਬਦਲੇ ਇੱਕੋ ਬਲੀਦਾਨ ਸਦਾ ਲਈ ਚੜਾ ਕੇ ਪਰਮੇਸ਼ਰ ਦੇ ਸੱਜੇ ਪਾਸੇ ਬਿਰਾਜਮਾਨ ਹੋ ਗਿਆ। ਇਸ ਲਈ ਯਿਸੂ ਮਸੀਹ ਨੇ ਚੇਲਿਆਂ ਨੂੰ ਜੀ ਉੱਠਣ ਤੋਂ ਬਾਅਦ ਕਿਹਾ ਕਿ ਸੱਜੇ ਪਾਸੇ ਜਾਲ ਪਾਓ। ਤਦ ਧਰਮੀ ਲੋਕ ਆਪਣੇ ਪਿਤਾ ਦੇ ਰਾਜ ਵਿੱਚ ਸੂਰਜ ਵਾਂਗੂ ਚਮਕਣਗੇ, ਜਿਸ ਦੇ ਕੰਨ ਹੋਣ ਸੋ ਸੁਣੇ। ਫਿਰ ਸਵਰਗ ਦਾ ਰਾਜ ਇੱਕ ਜਾਲ ਵਰਗਾ ਹੈ। ਸਵਰਗ ਦਾ ਰਾਜ ਜਾਲ ਵਰਗਾ ਹੈ ਜਿਹੜਾ ਝੀਲ ਵਿੱਚ ਸੁੱਟਿਆ ਗਿਆ। ਇਸੇ ਕਰਕੇ ਚੇਲਿਆਂ ਨੂੰ ਕਿਹਾ ਕਿ ਸੱਜੇ ਪਾਸੇ ਜਾਲ ਸੁੱਟੋ, ਯਾਨੀ ਸਵਰਗ ਦੇ ਰਾਜ ਦਾ ਜਾਲ ਸੁੱਟੋ। ਇਹ ਦ੍ਰਿਸ਼ਟਾਂਤ ਹੈ ਉਸ ਟਾਈਮ ਦਾ। ਹਰ ਭਾਂਤ ਦੇ ਮੱਛ ਕੱਚ ਸਮੇਟ ਲਿਆਇਆ, ਯਾਨੀ ਕਿ ਸਵਰਗ ਦਾ ਰਾਜ ਜਿਹੜਾ ਸਵਰਗ ਤੇ ਰਾਜ ਕੌਣ ਕਰ ਰਿਹਾ? ਸਾਡਾ ਯਿਸੂ ਮਸੀਹ। ਤੇ ਯਿਸੂ ਮਸੀਹ ਜੋ ਇੱਥੇ ਆ, ਜਾਲ ਜਿਹੜਾ ਯਿਸੂ ਮਸੀਹ ਨੂੰ ਦਰਸਾਉਂਦਾ, ਠੀਕ ਹੈ, ਕਿਉਂਕਿ ਅਸੀਂ ਸਭ ਨੂੰ ਯਿਸੂ ਮਸੀਹ ਦੇ ਨਾਮ ਵਿੱਚ ਇਸ ਸੰਸਾਰ ਤੋਂ
ਇਕੱਠੇ ਕਰ ਰਹੇ ਯਿਸੂ ਮਸੀਹ ਦੀ ਗਵਾਹੀ ਵਿੱਚ। ਸੋ ਯਿਸੂ ਮਸੀਹ ਆ ਉਹ ਜਾਲ ਜਿਹੜਾ ਚੇਲਿਆਂ ਦੁਆਰਾ ਜਾਂ ਜਿਹੜੇ ਉਸ ਦੇ ਨਾਮ ਦੀ ਅਗਵਾਈ ਕਰ ਰਹੇ ਨੇ, ਗਵਾਹੀ ਦੇ ਰਹੇ ਨੇ ਰੂਹਲ ਕੁਦਸ ਦੀ ਮਦਦ ਤੋਂ, ਉਹਨਾਂ ਦੁਆਰਾ ਪਾਇਆ ਜਾਂਦਾ ਹੈ। ਯਿਸੂ ਮਸੀਹ ਸਵਰਗ ਦਾ ਇੱਕ ਜਾਲ ਆ, ਸਵਰਗ ਵੱਲੋਂ ਸੰਸਾਰ ਦੇ ਵਿੱਚ, ਸੰਸਾਰ ਦੇ ਪਾਣੀ ਵਿੱਚ। ਸੋ ਜਾਂ ਉਹ ਭਰ ਗਿਆ ਤਾਂ ਲੋਕ ਕੰਢੇ ਉੱਤੇ ਖਿੱਚ ਕੇ ਲੈ ਆਏ ਅਤੇ ਬੈਠ ਕੇ ਖਰੀਆਂ ਨੂੰ ਭਾਂਡਿਆਂ ਵਿੱਚ ਜਮ੍ਹਾਂ ਕੀਤਾ ਅਤੇ ਨਿਕੰਮੀਆਂ ਨੂੰ ਪਰੇ ਸੁੱਟ ਦਿੱਤਾ। ਖਰੀਆਂ ਨੂੰ ਭਾਂਡਿਆਂ ਵਿੱਚ ਜਮ੍ਹਾਂ ਕੀਤਾ ਤੇ ਨਿਕੰਮੀਆਂ ਨੂੰ ਪਰੇ ਸੁੱਟ ਦਿੱਤਾ। ਤੇ ਮੱਛੀਆਂ ਉਹ ਨੇ ਜਿਹੜੀਆਂ ਯਿਸੂ ਮਸੀਹ ਦੇ ਨਾਮ ਵਿੱਚ ਇਕੱਠੀਆਂ ਕੀਤੀਆਂ ਜਾਂਦੀਆਂ, ਯਾਨੀ ਕਿ ਯਿਸੂ ਮਸੀਹ ਦੀ ਗਵਾਹੀ ਵਿੱਚ ਇਕੱਠੀਆਂ ਕੀਤੀਆਂ ਜਾਂਦੀਆਂ ਨੇ। ਤੇ ਜਿਹੜੀਆਂ ਖਰੀਆਂ ਉਹਨਾਂ ਨੂੰ ਭਾਂਡਿਆਂ ਵਿੱਚ ਜਮ੍ਹਾਂ ਕਰ ਲਿਆ ਜਾਂਦਾ ਹੈ, ਯਾਨੀ ਖੁਦਾ ਦੇ ਘਰ ਵਿੱਚ ਭਾਂਡੇ ਨੇ, ਕੱਚੇ ਵੀ ਨੇ, ਪੱਕੇ ਵੀ ਨੇ, ਚਾਂਦੀ ਦੇ ਵੀ ਨੇ ਤੇ ਸੋਨੇ ਨੇ, ਪਰ ਉਹ ਮਿੱਟੀ ਦੇ ਭਾਂਡਿਆਂ ਤੋਂ ਆਪਣਾ ਜਲਾ ਲੈਂਦਾ ਹੈ। ਤੇ ਜਿਹੜੀਆਂ ਖਰੀਆਂ ਉਹਨਾਂ ਨੂੰ ਭਾਂਡਿਆਂ ਵਿੱਚ ਜਮ੍ਹਾਂ ਕਰ ਲਿੱਤਾ ਜਾਂਦਾ ਹੈ ਅਤੇ ਜਿਹੜੀਆਂ ਨਿਕੰਮੀਆਂ ਉਹਨਾਂ ਨੂੰ ਸੁੱਟ ਦਿੱਤਾ ਜਾਂਦਾ ਹੈ। ਤਾਂ ਮੱਛੀਆਂ ਜਿਹੜੀਆਂ ਪਾਣੀ ਦੇ ਸੰਸਾਰ ਵਿੱਚ ਉਹ ਮਸੀਹ ਦਾ ਜਿਹੜਾ ਸਵਰਗੀ ਜਾਲ ਪਾ ਕੇ ਜਿਹੜੇ ਮਸੀਹ ਦੀ ਗਵਾਹੀ ਕਰਦੇ ਨੇ ਰੂਹਲ ਕੁਦਸ ਦੀ ਮਦਦ ਤੋਂ ਇਕੱਠਿਆ ਕੀਤਾ ਜਾਂਦਾ ਹੈ। ਤੇ ਉਹ ਮੱਛੀਆਂ ਜਿਹੜੀਆਂ ਖਰੀਆਂ ਉਹਨਾਂ ਨੂੰ ਭਾਂਡੇ ਵਿੱਚ ਪਾ ਲਿਆ ਜਾਂਦਾ, ਜਿਹੜੀਆਂ ਨਿਕੰਮੀਆਂ ਉਹਨਾਂ ਨੂੰ ਸੁੱਟ ਦਿੱਤਾ ਜਾਂਦਾ। ਤੁਰੇਤ ਔਰ ਨਬੀ ਯੋਹੰਨਾ ਤੀਕਰ ਸਨ। ਜਿਹੜੀ ਤੁਰੇਤ ਜਿਹੜੀਆਂ ਮੂਸਾ ਦੀਆਂ ਪਹਿਲੀਆਂ 5 ਕਿਤਾਬਾਂ ਉਤਪਤ ਤੋਂ ਲੈ ਕੇ ਬਿਵਸਥਾ ਦੀ ਪੋਥੀ ਤੱਕ ਉਹਨੂੰ ਤੁਰੇਤ ਕਿਹਾ ਜਾਂਦਾ ਹੈ ਇਬਰਾਨੀ ਵਿੱਚ। ਤੇ ਇਹ ਜਿਹੜੀ ਤੁਰੇਤ ਆ ਔਰ ਨਬੀ ਯੋਹੰਨਾ ਤੀਕਰ ਸਨ, ਜਿਹੜੇ ਨਬੀ ਆ। ਪਰ ਅੱਜ ਵੀ ਆਪਾਂ ਮਤਲਬ ਈਮਾਨ ਦੇ ਵਸੀਲੇ ਬੇਟੇ ਆ, ਪਰ ਬੇਟੇ ਨਹੀਂ ਲਗਾਇਆ ਜਾਂਦਾ। ਅੱਜ ਵੀ ਅਸੀਂ ਪ੍ਰੋਫਿਟ ਲਗਾਉਂਦੇ ਆ ਫੇਸਬੁੱਕ ਤੇ, ਇੱਧਰ ਉੱਧਰ ਦੇਖੀਦਾ ਹੀ ਆ। ਪਰ ਕਲਾਮ ਇਹ ਕਹਿੰਦਾ, ਕਲਾਮ ਇਹ ਗਵਾਹੀ ਦਿੰਦਾ ਕਿ ਜਿਹੜੇ ਨਬੀ ਆ ਉਹ ਯੋਹੰਨਾ ਤੀਕਰ ਸਨ। ਠੀਕ ਹੈ, ਯੋਹੰਨਾ ਜਿਹੜਾ ਬਪਤਿਸਮਾ ਦੇਣ ਵਾਲਾ, ਉਸ ਵੇਲੇ ਤੋਂ ਪਰਮੇਸ਼ਰ ਦੇ ਰਾਜ ਦੀ ਖੁਸ਼ਖਬਰੀ ਸੁਣਾਈ ਜਾਂਦੀ ਹੈ ਅਤੇ ਹਰ ਕੋਈ ਜ਼ੋਰ ਮਾਰ ਕੇ ਉਸ ਵਿੱਚ ਵੜਦਾ ਹੈ। ਯਿਸੂ ਨੇ ਉੱਤਰ ਦਿੱਤਾ, ਮੈਂ ਤੈਨੂੰ ਸੱਚ-ਸੱਚ ਆਖਦਾ ਹਾਂ ਕਿ ਕੋਈ ਮਨੁੱਖ ਜੇਕਰ ਜਲ ਅਰ ਆਤਮਾ ਤੋਂ ਨਾ ਜੰਮੇ ਤਾਂ ਪਰਮੇਸ਼ਰ ਦੇ ਰਾਜ ਵਿੱਚ ਵੜ ਨਹੀਂ ਸਕਦਾ। ਅਥਵਾ ਤੁਸੀਂ ਨਹੀਂ ਜਾਣਦੇ ਜੋ ਕੁਧਰਮੀ ਲੋਕ ਪਰਮੇਸ਼ਰ ਦੇ ਰਾਜ ਦੇ ਅਧਿਕਾਰੀ ਨਹੀਂ ਹੋਣਗੇ। ਧੋਖਾ ਨਾ ਖਾਓ, ਨਾ ਹਰਾਮਕਾਰ, ਨਾ ਮੂਰਤੀ ਪੂਜਕ, ਨਾ ਜਨਾਹਕਾਰ, ਨਾ ਜਨਾਨੜੇ, ਨਾ ਮੁੰਡੇਬਾਜ਼, ਨਾ ਚੋਰ, ਨਾ ਲੋਭੀ, ਨਾ ਸ਼ਰਾਬੀ, ਨਾ ਗਾਲਾਂ ਕੱਢਣ ਵਾਲੇ, ਨਾ ਲੁਟੇਰੇ ਪਰਮੇਸ਼ਰ ਦੇ ਰਾਜ ਦੇ ਅਧਿਕਾਰੀ ਹੋਣਗੇ। ਪਰਮੇਸ਼ਰ ਦਾ ਰਾਜ ਗੱਲਾਂ ਦੇ ਵਿੱਚ ਤਾਂ ਨਹੀਂ, ਸਗੋਂ ਸਮਰਥਾ ਵਿੱਚ ਹੈ। ਇਹ ਪਰਮੇਸ਼ਰ ਦੇ ਯਥਾਰਥ ਨਿਆਂ ਦਾ ਪ੍ਰਮਾਣ ਹੈ। ਭਾਈ ਤੁਸੀਂ ਪਰਮੇਸ਼ਰ ਦੇ ਰਾਜ ਦੇ ਯੋਗ ਗਿਣੇ ਜਾਓ, ਜਿਸ ਦੇ ਲਈ ਤੁਸੀਂ ਦੁੱਖ ਵੀ ਭੋਗਦੇ ਹੋ। ਯਿਸੂ ਨੇ ਉਹਨੂੰ ਵੇਖ ਕੇ ਆਖਿਆ ਕਿ ਜਿਹੜੇ ਦੌਲਤ ਰੱਖਦੇ ਹਨ ਉਹਨਾਂ ਦਾ ਪਰਮੇਸ਼ਰ ਦੇ ਰਾਜ ਵਿੱਚ ਵੜਨਾ ਕਿੱਡਾ ਹੀ ਔਖਾ ਹੋਵੇਗਾ। ਸੂਈ ਦੇ ਨੱਕੇ ਵਿੱਚੋਂ ਦੀ ਊਠ ਦਾ ਲੰਘਣਾ ਇਸ ਨਾਲੋਂ ਸੁਖਾਲਾ ਹੈ। ਭਾਈ ਧਨੀ ਪਰਮੇਸ਼ਰ ਦੇ ਰਾਜ ਵਿੱਚ ਵੜੇ। ਉਸ ਨੇ ਆਪਣੇ ਚੇਲਿਆਂ ਉੱਤੇ ਨਿਗਾਹ ਕਰਕੇ ਆਖਿਆ, ਧੰਨ ਹੋ ਤੁਸੀਂ ਜਿਹੜੇ ਗਰੀਬ ਹੋ, ਕਿਉਂ ਜੋ ਪਰਮੇਸ਼ਰ ਦਾ ਰਾਜ ਤੁਹਾਡਾ ਹੈ। ਯਿਸੂ ਨੇ ਉੱਤਰ ਦਿੱਤਾ, ਪਰਮੇਸ਼ਰ ਦਾ ਰਾਜ ਕੀ ਹੈ? ਰੂਹਲ ਕੁਦਸ, ਜਿਹੜਾ ਯਿਸੂ ਮਸੀਹ ਦੇ ਨਾਮ ਵਿੱਚ ਸਾਨੂੰ ਮਿਲਦਾ ਤੇ ਯਿਸੂ ਮਸੀਹ ਦੀਆਂ ਗੱਲਾਂ ਤੋਂ ਸਾਨੂੰ ਸਿਖਾਉਂਦਾ ਹੈ ਤੇ ਯਿਸੂ ਮਸੀਹ ਦੀਆਂ ਗੱਲਾਂ ਯਾਦ ਕਰਾਉਂਦਾ। ਇਹੀ ਉਹਦੀ ਆਇਡੈਂਟੀਟੀ। ਜੋ ਸੰਸਾਰ ਵਿੱਚ ਵੇਖਦੇ ਹੋ, ਸੰਸਾਰਿਕ ਰੂਹਲ ਕੁਦਸ, ਜਿਸਮਾਨੀ ਰੂਹਲ ਕੁਦਸ, ਉਹ ਬਾਈਬਲ ਦਾ ਰੂਹਲ ਕੁਦਸ ਨਹੀਂ ਹੈ। ਰੂਹਲ ਕੁਦਸ ਦੀ ਅਸਲੀ ਨਿਸ਼ਾਨੀ ਇਹ ਹੈ ਕਿ ਉਹ ਸਾਨੂੰ ਸਿਖਾਉਂਦਾ ਹੈ ਤੇ ਆਤਮਾ ਵਿੱਚ, ਜਲਾਲ ਵਿੱਚ ਵਾਧਾ ਕਰਦਾ ਹੈ, ਆਤਮਿਕ ਗੱਲਾਂ ਵਿੱਚ। ਜਦ ਰੂਹਲ ਕੁਦਸ ਸਾਡੇ ਵਿੱਚ ਆਉਂਦਾ ਹੈ ਤਾਂ ਰੇਤ ਦੇ ਜ਼ਰਰੇ ਤੋਂ ਵੀ ਸਾਨੂੰ ਜਿਹੜੀ ਆ ਆਤਮਿਕ ਗਵਾਹੀ ਕਰਦਾ ਹੈ। ਯਿਸੂ ਦੀਆਂ ਗੱਲਾਂ ਤੋਂ ਤੇ ਉਹਨੇ ਕਰਨੀ ਆ, ਯਿਸੂ ਦੀਆਂ ਗੱਲਾਂ ਤੋਂ ਸਿਖਾਉਂਦਾ ਹੈ। ਪਰ ਜਦ ਉਹ ਸਿਖਾਉਂਦਾ ਹੈ ਤਾਂ ਰੇਤ ਦੇ ਜ਼ਰਰੇ ਤੋਂ ਵੀ ਸਿਖਾਉਂਦਾ ਹੈ। ਤੇ ਯਿਸੂ ਨੇ ਉੱਤਰ ਦਿੱਤਾ ਕਿ ਮੇਰੀ ਪਾਤਸ਼ਾਹੀ ਇਸ ਜਗਤ ਤੋਂ ਨਹੀਂ, ਮੇਰੀ ਪਾਤਸ਼ਾਹੀ ਇਸ ਜਗਤ ਤੋਂ ਨਹੀਂ, ਸੰਸਾਰਿਕ ਜਗਤ ਤੋਂ ਨਹੀਂ। ਮੇਰੀ ਪਾਤਸ਼ਾਹੀ ਇਸ ਜਗਤ ਤੋਂ ਹੁੰਦੀ ਤਾਂ ਮੇਰੇ ਨੌਕਰ ਲੜਦੇ, ਜੋ ਮੈਂ ਯਹੂਦੀਆਂ ਦੇ ਹਵਾਲੇ ਨਾ ਕੀਤਾ ਜਾਂਦਾ। ਪਰ ਹੁਣ ਮੇਰੀ ਪਾਤਸ਼ਾਹੀ ਤਾਂ ਇੱਥੋਂ ਦੀ ਨਹੀਂ, ਆਸਮਾਨੀ ਪਾਤਸ਼ਾਹੀ ਉਹਦੀ। ਜੋ ਤੁਸੀਂ ਪਰਮੇਸ਼ਰ ਦੇ ਯੋਗ ਚਾਲ ਚੱਲੋ, ਜਿਹੜਾ ਤੁਹਾਨੂੰ ਆਪਣੇ ਰਾਜ ਅਤੇ ਤੇਜ ਵਿੱਚ ਸਾਧਦਾ ਹੈ। ਹੁਣ ਹੇ ਭਰਾਵੋ, ਮੈਂ ਇਹ ਆਖਦਾ ਹਾਂ
ਜੋ ਮਾਸ ਅਤੇ ਲਹੂ ਪਰਮੇਸ਼ਰ ਦੇ ਰਾਜ ਦੇ ਅਧਿਕਾਰੀ ਨਹੀਂ ਹੋ ਸਕਦੇ, ਨਾ ਵਿਨਾਸ਼ ਅਵਿਨਾਸ਼ ਦਾ ਅਧਿਕਾਰੀ ਹੁੰਦਾ ਹੈ। ਕਿਉਂ ਜੋ ਪਰਮੇਸ਼ਰ ਦਾ ਰਾਜ ਖਾਣਾ ਪੀਣਾ ਨਹੀਂ, ਸਗੋਂ ਪਵਿੱਤਰ ਆਤਮਾ ਵਿੱਚ ਸ਼ਾਂਤੀ ਅਤੇ ਆਨੰਦ ਹੈ। ਸੋ ਪਵਿੱਤਰ ਆਤਮਾ ਕੀ ਆ? ਸ਼ਾਂਤੀ ਅਤੇ ਆਨੰਦ। ਬਾਹਰੀ ਸ਼ਾਂਤੀ ਅਤੇ ਆਨੰਦ ਨਹੀਂ, ਅੰਦਰੂਨੀ ਜਿਹੜਾ ਸਾਡਾ ਅੰਦਰਲੀ ਇਨਸਾਨੀਅਤ ਹੈ ਉਹਦਾ ਸ਼ਾਂਤੀ ਅਤੇ ਆਨੰਦ ਹੈ, ਬਾਹਰ ਵਾਲੇ ਦਾ ਨਹੀਂ। ਤਾਂ ਯਿਸੂ ਇਹ ਵੇਖ ਕੇ ਬਹੁਤ ਨਾਰਾਜ਼ ਹੋਇਆ ਤੇ ਉਹਨਾਂ ਨੂੰ ਆਖਿਆ, ਛੋਟਿਆਂ ਬਾਲਕਾਂ ਨੂੰ ਮੇਰੇ ਕੋਲ ਆਉਣ ਦਿਓ, ਉਹਨਾਂ ਨੂੰ ਨਾ ਵਰਜੋ, ਕਿਉਂ ਜੋ ਪਰਮੇਸ਼ਰ ਦਾ ਰਾਜ ਇਹੋ ਜਿਹਾ ਦਾ ਹੈ। ਛੋਟੇ ਬੱਚੇ ਨੂੰ ਕਿਉਂ ਗਿਆ? ਕਿਉਂਕਿ ਯਿਸੂ ਮਸੀਹ ਤੋਂ ਬਾਅਦ ਰੂਹਲ ਕੁਦਸ ਜੋ ਤੀਸਰਾ ਹੈ, ਤੇ ਛੋਟੇ ਬੱਚਿਆਂ ਦਾ ਜਿਹੜਾ ਵਾ ਮੇਲ ਮਿਲਾਪ ਉਸਨੇ ਰੂਹਲ ਕੁਦਸ ਨਾਲ ਕੀਤਾ, ਯਾਨੀ ਪਾਕ ਰੂਹ ਨਾਲ ਕੀਤਾ। ਕਿਉਂ ਜੋ ਤੁਸੀਂ ਇਸ ਗੱਲ ਨੂੰ ਪੱਕ ਜਾਣਦੇ ਹੋ ਭਈ ਕਿਸੇ ਹਰਾਮਕਾਰੀਆਂ ਭ੍ਰਿਸ਼ਟੀਆਂ ਲੋਭੀ ਮਨੁੱਖ ਨੂੰ ਜੋ ਮੂਰਤੀ ਪੂਜਕ ਹੈ ਮਸੀਹ ਅਤੇ ਪਰਮੇਸ਼ਰ ਦੇ ਰਾਜ ਵਿੱਚ ਅਧਿਕਾਰ ਨਹੀਂ। ਖਾਰ ਨਸ਼ੇ ਬਦਮਸਤੀਆਂ ਅਤੇ ਹੋਰ ਇਹੋ ਜਿਹੇ ਕੰਮ, ਇਹਨਾਂ ਗੱਲਾਂ ਦੇ ਵਿਖੇ ਮੈਂ ਤੁਹਾਨੂੰ ਸਾਫ਼ ਆਖਦਾ ਹਾਂ, ਜਿਵੇਂ ਮੈਂ ਅੱਗੇ ਆਖਿਆ ਸੀ ਭਈ ਜਿਹੜੇ ਇਹੋ ਜਿਹੇ ਕੰਮ ਕਰਦੇ ਹਨ ਉਹ ਪਰਮੇਸ਼ਰ ਦੇ ਰਾਜ ਦੇ ਅਧਿਕਾਰੀ ਨਹੀਂ ਹੋਣਗੇ। ਪਰੰਤੂ ਤੁਸੀਂ ਉਸ ਦੇ ਰਾਜ ਨੂੰ ਭਾਲੋ ਤਾਂ ਤੁਹਾਨੂੰ ਇਹ ਵਸਤਾਂ ਵੀ ਦਿੱਤੀਆਂ ਜਾਣਗੀਆਂ।